ਹਾਂ ਕਹਿੰਦੇ ਨਾ ਫਾਲਤੂ ਦਿੰਦੇ ਨਾਲ ਲਾਈ ਠੀਕ ਹੋ ਜਾ आ गई बिना बार में बिना बार हाँ ओ नहीं आनी Oke, dan ada juga di gue. ਉਹ ਤਾਂ ਕੀ ਨਾ ਨਾ ਪਾਣੇ ਉਹ ਤਾਂ ਹੀ ਇੱਥੇ ਬੇਕਾਰ ਜਿੱਥੇ ਤਾਂ ਹੀ ਰੱਖੇ ਨੇ ਹਾਂ ਵੇਖੇ ਨੇ ਬੇਕਾਰ ਲਾਏ ਹੋਏ ਉਹ ਇੰਜ ਕੋਈ ਨਵੇਂ ਹੱਥ ਰੱਖੇ ਰਿਹਾ ਕੋਣ ਵਿੱਚ ਤੋੜ ਉੱਤੇ ਦੇ ਉੱਤੇ ਹੋ ਸਾਜੀ ਆਪਣਾ ਅੱਲਾ ਪਾਕ ਨੇ ਨਾ ਇਹਨਾਂ ਕੋ ਸਿਸਟਮ ਨਾਲ ਇੱਕ ਵਾਰੀ ਬੰਦੇ ਨਾਲ ਮਿਲ ਲਈਏ ਨਾ ਪਤਾ ਲੱਗ ਜਾਂਦਾ ਬੰਦੇ ਨਾਲ ਲਾਈ ਆਪਣੀ ਮਾਰਕੀਟ ਸੀ ਨਹੀਂ ਇਹ ਨੇ ਇੱਧਰ ਦੇ ਪਰਵਾਲ ਦੇ ਮਤਲਬ ਕਿਹੜੇ ਨੇ ਨਹੀਂ ਜੇ ਮੈਂ ਬੜੈਚ ਨੇ ਬੜੈਚ ਨਾ ਨਹੀਂ ਤੋਂ ਮਤਲਬ ਕੀ ਹੈ ਤਿੰਨ ਚਾਰ ਭਰਾ ਨਹੀਂ ਉਹ ਪ੍ਰਵਾਦ ਵਾਲਿਆਂ ਦੀ ਗੱਲ ਕਰ ਰਹੇ ਹੋ ਨਹੀਂ ਉਹ ਨਹੀਂ ਇਹ ਪਰਵਾਲ ਦੇ ਉਹ ਨਹੀਂ ਮੇਰੇ ਇੱਕ ਤੇ ਕਰ ਉਹਦਾ ਰਿਜ਼ਲਟ ਉਹ ਹੈ ਦੀ ਇਹ ਹੋਵੇ ਬਾਜੀ ਚਾਹ ਦੇ ਵਿੱਚ ਮੱਖੀਆਂ ਡੇ ਵੀ ਅਭੀ ਮਿਸਤਰੀ ਕੋਲ ਕੰਮ ਕਰਦੇ ਸੀ ਹਾਂਜੀ ਆਪੋ ਨਹੀਂ ਯਾਰ ਇਹਨੇ ਤਾਂ ਗੱਲਾਂ ਦੀ ਲੋੜ ਕੋਣੀ ਸੀ ਚਾਹ ਅਸੀਂ ਪੀ ਕੇ ਆਏ ਨਹੀਂ ਇਹਦਾ ਕੰਮ ਨਹੀਂ ਹੁੰਦਾ ਬਣੇਗੀ ਯਾਰ ਇਹ ਗੁੱਸਾ ठीक है साजी 2.5 ਲੱਖ ਰੁਪਇਆ ਲੱਗਿਆ ਰਿਜ਼ਲਟ ਨਾ ਹੋਣਾ ਇਹਦਾ तेरी प्रूफ है
ਗਿਆ ਸਿਸਟਮ ਹੈ ਉਹ ਇਹ ਆਈਫੋਨ ਚਲਾਓ ਤੇ ਚਾਰ ਡਾਲਰ ਲੈਣਾ ਤੇ ਇੱਕ ਜਿਗਰ ਕਾਰਡ ਮਿਲਦਾ सब बंदे का कार डाल लिया ਜਿਗਰ ਨਹੀਂ ਹੈ ਜਿਗਰ ਇਹ ਚੱਲਦਾ ਆਪ ਹੋ ਜਾਣਾ ਕਿੱਥੇ ਸਿੱਧੇ ਦੀ ਗੱਲ सही है ये बात लिखा ਬਸ ਲੈ चल हाईलाइट ਜਿਵੇਂ ਦੇ ਬੋਲ ਬਾਅਦ ਚਲਾਉਂਦੇ ਹੋ ਇਹ ਤੁਸੀਂ ਸਪੀਡ ਚਲਾਉਂਦੇ ਹੋ ਜਿਹੜੀ हाँ क्या नहीं बात भी आती है दाव पकाओ चला दाव दाव तो अपने दाव भी उसका बुजुर्ग वो दे गया मैंने विरोध करो कड़े रहो ओ दया जेडी जेडी साइड करो फाड़ी अरे यार जेडी जेडी साइड दिए मेरे पता तो रख रहा ये मोबाइल डंडा मोबाइल
ਲੈ ਗਏ ਓਏ अगर तो कोड़ा सी छिपी लगनी ਉਹ ਦੂਸਰਾ ਸੂਟ ਹੈ है ये इतने ये पे आ गया ला दो ਇੰਨਾ ਟਾਈਮ ਲਾ ਕੇ ਨਾ ਮੇਰਾ ਅੰਦਰ ऐसे सेम लगा दे थोड़ी सी गाना लाड़ी इटे और जितना सारा स्कूटर है वो लगा दे तो मारी है वो पक्की रहते हो ये नमियां कीड़ा मारकर पूरा करी जाएंगे मेरे लिए बड़ा डर है ਹੋਰ ਬਾਤ ਹਾਂ ਕਹਿੰਦੇ ਨਾ ਫालतू ਦੇ ਦੇ ਨਾਲ ਲਾਈ ਠੀਕ ਹੋ ਜਾ ਕੱਟ ਲਾ ਲਓ ये सही ने चलो कि गड्डी का ब्लैक चेक कराया पूरा सारा ब्लैक हो गया ਉਹਦੇ ਵੀ ਬਣਾ ਬਾਬਾ ਕੋਟੀ ਰਾੜ ਨਾ ਕਰਦੇ ਨਹੀਂ ਉਹ ਹੱਥ ਨਾਲ ਨਹੀਂ जा देखे खजे ਬਸ ਬੰਦ ਕਰ ਦਿਓ